11 श्री बीबी हरबंस कौर। यह है साडे गुरपुरी निवासी धर्म धुरंधरी वीर श्रीमान सरदार जोगिंदर सिंह जी रायपुरीए दी सुपत्नी दा संखेप जीवन चरित्र। यह बीबी दाऊदपुर विखे पुश्तों पुश्ती सिख घराने विच पैदा हुई। इन्हां दे चाचा जी श्रीमान संत हीरा सिंह जी, जो इस जत्थे दे धगमग रुकन रहे हन, बड़े ही उच्च कमाइयां वाले गुरमत भगती भाव दे खास नमूने सन। उन्हां दे हत्थां विच ही इह होनहार भुजंगणी जन्मी पली ते उन्हां दी धार्मिक जीवनी दा आत्म औजी सत्संग वाला गूढ़ा असर बालपन तो ही इस भुजंगण दे जीवन ते पैंदा रहा। भुजंगण दे जन्म लैण सार ही संत स्वरूप इसे भाई हीरा सिंह जी दे मुखारबिंद तो सुते सुभाव ही यह बचन सुफुरन होया, यह बच्ची बड़ी ही धगमग जीवन वाली होवेगी ते सिखी सिदक दा खास नमूना होवेगी। जदों यह भुजंगण युवक अवस्था नूं प्राप्त हुई तां संत भाई हीरा सिंह जी दी सिफायत नाल इस भुजंगण दा आनंद कारज पूर्ण गुरमत अनुसार श्रीमान भाई जोगिंदर सिंह जी नाल होया। भाई जोगिंदर सिंह जी जिस नमूने दे प्रेम पुतले ते गुरमत जीवन वाले होए हन, यह समाचार तां उन्हां दे जीवन बितांत विच लिखिया जाएगा। श्रीमती भैण हरबंस कौर जी दे बड़े उत्तम भाग सन कि उन्हां दा संजोग श्रीमान भाई जोगिंदर सिंह जी नाल होया। गुरमत संजोगत इस दंपति दा माया करके चाहे बड़ी ही गरीबी वाला हाल सी, परंतु नाम रूपी सच्चे धन नाल माला माल ते निहालो निहाल सन। परमार्थक हरिया भरिया जीवन जैसा कि इस सुभाग जोड़ी ने बतीत किया है, वह अपनी नज़ीर एक आप ही सी। गुरु घर विच आवण सार ही खंडे दा अमृत छकण सार ही इन्हां दोहां नार पतार दी बृति अखंडाकार हो गई सी अते अखंडाकार ही रही। निरंकारी नाम दी परायणता ते प्रबलता तले संसारी कार वृत्ति सुरती इन्हां नूं कदे उपजदी ही नहीं सी। भैण श्री हरबंस कौर जी ने गुरमत संजोगी जीवन धारण करन सार ही हर प्रकार घरोगी प्रबंध नूं ऐसा संभालिया कि दिनां विच ही 9 दा 12 सिद्धां हो गईयां। सकीमी ते गरीबी पलट के राज भाग दी लहर बहर वरत गई। इन्हां दिनां विच इन्हां दे पति जोगिंदर सिंह जी पटियाले रियासत विच बड़िया बड़िया अहुदियां ते मुहताज रहे। मायक गरीबी भावें दूर हो गई सी, परंतु दिल दी गरीबी गुरमत हृदय गरीबी आवै दे महाभाग अनुसार ऐश्वर्य दे हुंदियां भी सदा कायम रही। श्री भैण हरबंस कौर जी रहत बहत गुरसिखी वाली रहनी बहनी कहनी दे खास नमूने सन। सीस उत्ते सुरमई रंग दी दस्तार सजाण दा भरोसा भरिया सिदक नमूना सारियां संगतां विच उहनां दा प्रसिद्ध सी। शरीर इक डौल रिश्ट पुष्ट सिंगणियां वाली सी। सीस सोभ सजी दस्तार नाल उहनां दा खालसाई रोब वाला चेहरा उच्च धर्मगता दा नजारा पेश करदा सी। घर बाहर दा सारा कारज आप निभाउणा अते आपणी निगरानी विच नजिठणा, हर छिन नाम बाणी दी धुनी कम काज करद्या तुरद्या फिरद्या सुते ही मुखो धुनियत हुंदी रहनी। गुरमत रहनी बहनी दा इतना प्रबल सिदक भरोसा गुरु घर दी किसे होर बीबी भैण पुर असी नहीं देखिया। हमेशा सुकेशी असनान करदे हुंदे सन। इसनान दा नियम तां उहनां दे प्रसूत समय संतान उत्पत्ति समय भी नहीं छड्या। बच्चा बच्ची पैदा होण सार ही उसे दिन इशनान कर लेना। डॉक्टर आदिक चाहे कितना ही कहण, उन्हां ने कदे अपना नियम निभाउण तो ना टलना। इस सिदक भरोसे दा यह प्रताप सी कि उन्हां दी सेहत नूं कदे भी तत्ती वाओ दा झोला चमक नहीं वजिया। संगत दी सेवा दा चाओ परले दर्जे दा सी। लंगर हर वक्त चलदा रहिंदा सी। आपणे हत्थी लंगर सजाणा वरताउणा सारे परिवार नूं भी सरचाउणा, आईयां संगतां नूं पहुंचाए के संतुष्ट कर देना। उस मुबारक हत्थे वरते वरताए भांडे विच कदे तोट नहीं आउंदी सी। भजन अते भजनीक सिंह दियां रमज़ा पछानण विच बड़े ही प्रवीण सन। एक वार दा जिक्र है कि सहज जोगी अवधूत बिरतीशर गुरमुख प्यारे भाई आत्मा सिंह जी मोगा निवासी नूं आपणे हत्थी सजाया अमृत दा भोजन पुंजा रहे सन कि भोजन छकदे छकदे श्री भाई आत्मा सिंह जी दी सुरती ऐसी टिकी कि उह भोजन पुंजना ही भुल गए।
ਮੁਖ ਵਿੱਚ ਗਿਰਾਹੀ ਪਾਉਣ ਹੀ ਨਾ ਅਤੇ ਐਵੇਂ ਮਚਾਕੇ ਸਾਰੀ ਜਾਣ। ਅੱਖੀਆਂ ਟਟਾਰੇ ਲੱਗੀਆਂ ਹੋਈਆਂ, ਚਿਹਰੇ ਤੇ ਨੂਰ ਦਾ ਖਿੜਾਓ ਛਾਇਆ ਹੋਇਆ, ਪਾਸ ਬੈਠੇ ਭਾਈ ਜੋਗਿੰਦਰ ਸਿੰਘ ਜੀ ਨੇ ਹੈਰਾਨ ਹੋ ਕੇ ਸ਼੍ਰੀ ਭੈਣ ਹਰਬੰਸ ਕੌਰ ਜੀ ਨਿਜ ਸੁਪਤਨੀ ਤੋਂ ਪੁੱਛਿਆ ਕਿ ਇਹ ਗੁਰਮੁਖ ਪਿਆਰੇ ਕੀ ਕੌਤਕ ਵਰਤਾ ਰਹੇ ਹਨ ਕਿ ਮੁਖ ਵਿੱਚ ਪ੍ਰਸ਼ਾਦ ਪਾਉਂਦੇ ਹੀ ਨਹੀਂ, ਪਰੰਤੂ ਐਸਾ ਪ੍ਰਤੀਤ ਹੁੰਦਾ ਹੈ ਕਿ ਅਜਗੈਬੀ ਛਾਦਾ ਭੁੰਜੇ ਰਹੇ ਹਨ। ਸ਼੍ਰੀ ਭੈਣ ਹਰਬੰਸ ਕੌਰ ਨੇ ਉੱਤਰ ਵਿੱਚ ਆਖਿਆ, ਹੈਰਾਨੀ ਵਾਲੀ ਕਿਹੜੀ ਗੱਲ ਹੈ, ਨਾਰੰਗ ਵਾਲ ਬੈਠੇ ਭਾਈ ਰਣਧੀਰ ਸਿੰਘ ਜੀ ਇਹਨਾਂ ਨੂੰ ਗੱਫੇ ਛਕਾ ਰਹੇ ਹਨ। ਇਹ ਬਚਨ ਸੁਣ ਕੇ ਭਾਈ ਜੋਗਿੰਦਰ ਸਿੰਘ ਜੀ ਨੇ ਉਹ ਵੇਲਾ ਨੋਟ ਕਰ ਲਿਆ। ਐਨ ਉਸੇ ਸਮੇਂ ਇੱਧਰ ਨਾਰੰਗ ਵਾਲ ਇਹ ਵਰਤਾਰਾ ਵਰਤਿਆ ਕਿ ਸਾਡੀ ਸਾਥਣ ਸ਼੍ਰੀਮਤੀ ਕਰਤਾਰ ਕੌਰ ਜੀ ਨੇ ਪ੍ਰੇਮ ਭੋਜਨ ਪ੍ਰਸ਼ਾਦ ਸਾਡੇ ਛਕਣ ਲਈ ਅੱਗੇ ਰੱਖਿਆ। ਮੈਂਡੇ ਮੁਖ ਵਿਖੇ ਇੱਕ ਦੋ ਗਰਾਹੀਆਂ ਹੀ ਗਈਆਂ ਹੋਣਗੀਆਂ ਕਿ ਨਿਜ ਛਕਣ ਛਕਾਈ ਵੱਲੋਂ ਤਾਂ ਮੁਖ ਮੁੜ ਗਿਆ, ਹੱਥ ਹਿਲਾਈ ਅਜੇ ਹੋਈ ਜਾਵੇ। ਇਹ ਕੌਤਕ ਵੇਖ ਕੇ ਮੈਂਡੀ ਮਾਈ ਜੋ ਪਾਸ ਬੈਠੀ ਸੀ ਕਰਤਾਰ ਕੌਰ ਜੀ ਤੋਂ ਪੁੱਛਣ ਲੱਗੀ ਕਿ ਕੀ ਵਰਤਾਰਾ ਵਰਤਾ ਰਹੇ ਹਨ, ਮੇਰੀ ਸਮਝ ਵਿੱਚ ਨਹੀਂ ਆਉਂਦਾ। ਸ਼੍ਰੀ ਭੈਣ ਹਰਬੰਸ ਕੌਰ ਸਮਾਨ ਗੋਹਜ ਰਮਜਾ ਬੁੱਝਣਹਾਰੀ ਸ਼੍ਰੀਮਤੀ ਕਰਤਾਰ ਕੌਰ ਜੀ ਨੇ ਤਤਕਾਲ ਹੀ ਉੱਤਰ ਦੇ ਕੇ ਮਾਈ ਜੀ ਦੀ ਨਿਸ਼ਚਾ ਕਰ ਦਿੱਤੀ। ਹੈਰਾਨੀ ਵਾਲੀ ਕਾਹਦੀ ਗੱਲ ਹੈ, ਇਹ ਤਾਂ ਇਸ ਸਮੇਂ ਆਪਣੇ ਸਰਬ ਲੋਹੀ ਬਾਟੇ ਦੇ ਸਾਂਝੀਵਾਲ ਭਾਈ ਆਤਮਾ ਸਿੰਘ ਜੀ ਨੂੰ, ਜੋ ਪਟਿਆਲੇ ਵਿਖੇ ਸਰਦਾਰ ਜੋਗਿੰਦਰ ਸਿੰਘ ਜੀ ਦੇ ਘਰ ਭੈਣ ਹਰਬੰਸ ਕੌਰ ਜੀ ਪਾਸ ਬੈਠੇ ਹਨ ਗੱਫੇ ਛਕਾ ਰਹੇ ਹਨ। ਸਾਡੀ ਅੱਖ ਉਗੜੀ ਤੇ ਅਸੀਂ ਵੀ ਟਾਈਮ ਨੋਟ ਕਰ ਲਿਆ। ਕੁਝ ਦਿਨ ਪਿੱਛੋਂ ਸ਼੍ਰੀ ਭੈਣ ਹਰਬੰਸ ਕੌਰ ਜੀ, ਸੰਤ ਹੀਰਾ ਸਿੰਘ ਜੀ, ਪਰਮ ਪਿਆਰੇ ਅਵਧੂਤ ਰਿਸ਼ੀ ਭਾਈ ਆਤਮਾ ਸਿੰਘ ਜੀ ਸਣੇ ਭਾਈ ਜੋਗਿੰਦਰ ਸਿੰਘ ਜੀ ਦੇ ਨਾਰੰਗਵਾਲ ਆ ਦਰਸ਼ਨ ਪਜੀਰ ਹੋਏ। ਦੋਹਾਂ ਪਾਸਿਆਂ ਦੀਆਂ ਰਮਜਨੀ ਬੁਝਾਰਤਾਂ ਮਿਲਾਈਆਂ ਤਾਂ ਮਿਲ ਗਈਆਂ। ਸ਼੍ਰੀ ਬੀਬੀ ਹਰਬੰਸ ਕੌਰ ਜੀ ਐਸੀ ਮਹੱਤਤਾ ਵਾਲੀ ਜ਼ਬਰ ਜੰਗ ਸਿੰਘਣੀ ਹੋ ਗੁਜਰੀ ਹੈ ਕਿ ਉਹਨਾਂ ਦੇ ਧਾਰਮਿਕ ਰੂਹਬ ਦਾਬ ਦਾ ਸਿੱਕਾ ਪਟਿਆਲਾ ਨਿਵਾਸੀ ਸਮੂਹ ਅਹਿਲਕਾਰਨੀ ਸਰਦਾਰਨੀਆਂ ਦੇ ਉੱਪਰ ਬੜੀ ਪ੍ਰਭਤਾ ਨਾਲ ਬੈਠਾ ਹੋਇਆ ਸੀ। ਵਜ਼ੀਰਾਂ ਕਬੀਰਾਂ ਦੀਆਂ ਵਜ਼ੀਰਨੀਆਂ ਤੇ ਰਾਜ ਮਹੱਲਾ ਦੀਆਂ ਰਾਣੀਆਂ ਸਭ ਇਹਨਾਂ ਤੋਂ ਸ਼੍ਰੀ ਬੀਬੀ ਹਰਬੰਸ ਕੌਰ ਜੀ ਤੋਂ ਕਾਪ ਖਾਂਦੀਆਂ ਸਨ। ਹੋਰ ਸਭ ਸਰਦਾਰਨੀਆਂ ਨੂੰ ਮਹਿਲਾਂ ਵਿੱਚ ਬੁਲਾ ਲੈਂਦੀਆਂ ਸਨ, ਪਰੰਤੂ ਸ਼੍ਰੀ ਬੀਬੀ ਹਰਬੰਸ ਕੌਰ ਜੀ ਨੂੰ ਸੱਦਾ ਭੇਜਣ ਦੀ ਵੀ ਕਿਸੇ ਨੂੰ ਜ਼ਰੂਰਤ ਨਹੀਂ ਪੈਂਦੀ ਸੀ। ਪਤੀ ਬ੍ਰਤ ਧਰਮ ਨੂੰ ਨਿਭਾਉਣ ਵਿੱਚ ਇਹ ਭੈਣ ਹਰਬੰਸ ਕੌਰ ਲਾਸਾਨੀ ਸੀ। ਸ਼੍ਰੀ ਭਾਈ ਜੋਗਿੰਦਰ ਸਿੰਘ ਜੀ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਨ। ਜਦੋਂ ਉਹ ਮੈਂਬਰ ਚੁਣੇ ਗਏ, ਗੌਰਮੈਂਟ ਗੋਰਾਸ਼ਾਹੀ ਦੇ ਬਰਖਿਲਾਫ ਅਕਾਲੀ ਪੰਥ ਦੀ ਐਜੀਟੇਸ਼ਨ ਬੜੇ ਜ਼ੋਰਾਂ ਤੇ ਸੀ। ਸ਼੍ਰੋਮਣੀ ਕਮੇਟੀ ਵਿੱਚ ਲਗਭਗ ਸਾਰੇ ਹੀ ਮੈਂਬਰਾਂ ਨੂੰ ਇਸ ਐਜੀਟੇਸ਼ਨ ਵਿੱਚ ਜੇਲ੍ਹਾਂ ਅੰਦਰ ਜਾਣਾ ਪਿਆ। ਉਹਨੇ ਦਿਨੀ ਸਰਦਾਰ ਜੋਗਿੰਦਰ ਸਿੰਘ ਜੀ ਦੀ ਸਰੀਰਕ ਸਿਹਤ ਬਹੁਤ ਕਮਜ਼ੋਰ ਸੀ, ਪਰੰਤੂ ਸ਼੍ਰੀ ਭੈਣ ਹਰਬੰਸ ਕੌਰ ਜੀ ਨੇ ਉਹਨਾਂ ਨੂੰ ਉਭਾਰਿਆ ਅਤੇ ਅਨਿੰਨ ਪਤਨੀਆਂ ਵਾਲੀ ਹੱਲਾ ਸ਼ੇਰੀ ਦੇ ਕੇ ਆਪਣੇ ਹੱਥੀ ਜੇਲ੍ਹ ਨੂੰ ਤੋਰਿਆ। ਤੋਰਨ ਲੱਗਿਆਂ ਸੁੱਤੇ ਸੁਭਾਵ ਹੀ ਭੈਣ ਹਰਬੰਸ ਕੌਰ ਜੀ ਦੇ ਨੇਤਰਾਂ ਵਿੱਚੋਂ ਹੰਝੂ ਵਹਿ ਤੁਰੇ। ਸ਼੍ਰੀ ਭਾਈ ਸਰਦਾਰ ਜੋਗਿੰਦਰ ਸਿੰਘ ਜੀ ਨੇ ਇਹ ਦ੍ਰਿਸ਼ ਦੇਖ ਕੇ ਬੜੀ ਹੈਰਾਨਗੀ ਨਾਲ ਪੁੱਛਿਆ ਕਿ ਡੋਲਣ ਦਾ ਕੀ ਕਾਰਨ ਹੈ, ਇੰਨੀ ਬਹਾਦਰੀ ਦਿਖਾ ਕੇ ਹੁਣ ਕਿਉਂ ਦ੍ਰਵੀਭੂਤ ਹੋ ਰਹੇ ਹੋ। ਸ਼੍ਰੀ ਭੈਣ ਹਰਬੰਸ ਕੌਰ ਜੀ ਨੇ ਹੱਸ ਕੇ ਉੱਤਰ ਦਿੱਤਾ ਕਿ ਬਹੁਤ ਛੇਤੀ ਮੇਲੇ ਹੋਣ ਦੀ ਕੋਈ ਸੰਭਾਵਨਾ ਨਹੀਂ, ਲੰਮੇ ਵਿਛੋੜੇ ਪੈਂਦੇ ਦਿਸਦੇ ਹਨ। ਸਰਦਾਰ ਜੋਗਿੰਦਰ ਸਿੰਘ ਜੀ ਨੇ ਬੜੀ ਦ੍ਰਿੜਤਾ ਨਾਲ ਉੱਤਰ ਦਿੱਤਾ ਕਿ ਸਾਡੀ ਸਿਹਤ ਬੜੀ ਰਿਸ਼ਟ ਪੁਸ਼ਟ ਹੈ, ਤੁਹਾਡੀਆਂ ਅਸੀਸਾਂ ਨਾਲ ਹੀ ਤਕੜੀ ਹੋ ਗਈ ਹੈ, ਤੁਸੀਂ ਸਾਡਾ ਕੀ ਫਿਕਰ ਕਰਦੇ ਹੋ। ਅਸਲ ਵਿੱਚ ਸ਼੍ਰੀ ਭੈਣ ਹਰਬੰਸ ਕੌਰ ਜੀ ਨੂੰ ਆਪਣੇ ਅਕਾਲ ਚਲਾਣੇ ਦਾ ਭਵਿੱਖ ਚਮਤਕਾਰ ਦਿਸਿਆ ਸੀ, ਚਾਹੇ ਉਹਨਾਂ ਨੇ ਉਹਨਾਂ ਨੂੰ ਕਹਿ ਕੇ ਨਹੀਂ ਸੁਣਾਇਆ। ਪਰ ਜਦੋਂ ਸਰਦਾਰ ਜੋਗਿੰਦਰ ਸਿੰਘ ਜੀ ਜੇਲ੍ਹ ਤੋਂ ਰਿਹਾਅ ਹੋ ਕੇ ਵਾਪਸ ਘਰ ਆਏ ਤਾਂ ਭੈਣ ਸ਼੍ਰੀ ਹਰਬੰਸ ਕੌਰ ਜੀ ਪਿਆਨੇ ਕਰ ਚੁੱਕੇ ਸਨ। ਸਰਦਾਰ ਜੋਗਿੰਦਰ ਸਿੰਘ ਜੀ ਨੂੰ ਆਪਣੀ ਅਨਿੰਨ ਪ੍ਰਤੀਬਰਤਾ ਪਤਨੀ ਦੇ ਵਿਛੋੜੇ ਦਾ ਸਦਮਾ ਬੜਾ ਅਸਹਿ ਹੋ ਕੇ ਗੁਜ਼ਰਿਆ, ਜਿਸ ਨੇ ਸ਼੍ਰੀ ਭਾਈ ਜੋਗਿੰਦਰ ਸਿੰਘ ਜੀ ਦੀ ਸਿਹਤ ਤੇ ਬੜਾ ਡੂੰਘਾ ਅਸਰ ਕੀਤਾ। ਤਦ ਪਸ਼ਚਾਤ ਉਹ ਜਿੰਨਾ ਚਿਰ ਵੀ ਜੀਵਦੇ ਰਹੇ ਸਰੀਰਕ ਸਿਹਤ ਕਰਕੇ ਘਟਦੇ ਹੀ ਗਏ। ਸਿੱਖੀ ਸਿਦਕ ਦੀ ਪੁਤਲੀ ਸ਼੍ਰੀ ਹਰਬੰਸ ਕੌਰ ਤਾਂ ਪੂਰੀ ਹੋ ਗਈ, ਪਰ ਗੁਰਮੁਖ ਪਰਿਵਾਰ ਦੇ ਸਾਰੇ ਕਾਰੋਬਾਰ ਅਧੂਰੇ ਰਹਿ ਗਏ। ਭਾਣਾ ਮਿੱਠਾ ਕਰ ਮੰਨਣ ਦੀ ਸ਼ਕਤੀ ਜੈਸੀ ਗੁਰੂ ਮਿਹਰਬਾਨ ਨੇ ਸ਼੍ਰੀ ਭਾਈ ਜੋਗਿੰਦਰ ਸਿੰਘ ਜੀ ਨੂੰ ਬਖਸ਼ੀ ਹੋਈ ਸੀ, ਉਹ ਵਿਰਲਿਆਂ ਹੀ ਸਿੱਖਾਂ ਦੇ ਨਸੀਬਾਂ ਵਿੱਚ ਆਈ ਹੈ। ਸ਼੍ਰੀ ਭਾਈ ਜੋਗਿੰਦਰ ਸਿੰਘ ਸੰਬੰਧੀ ਵੱਖਰਾ ਸਮਾਚਾਰ ਲਿਖਿਆ ਜਾਵੇਗਾ
ਕਿਉਂਕਿ ਉਹ ਵੀ ਅਕਾਲ ਚਲਾਣਾ ਕਰ ਚੁੱਕੇ ਹਨ।